ਕਰਕੇ ਜਿੰਨੀ ਜੋਗੇ ਅਸੀਂ ਆ ਅਸੀਂ ਵੀ ਤੁਹਾਡੇ ਨਾਲ ਖੜਾਂਗੇ ਦਿਨ ਰਾਤ ਇੱਕ ਕਰਕੇ। ਪਾਣੀ ਉਤਰਨ ਦਿਓ, ਜਿਹੜਾ ਫੇਰ ਵੀ ਨੁਕਸਾਨ ਹੋਇਆ ਤੁਹਾਡਾ ਹਰ ਤੁਹਾਡੇ ਘਾਟੇ ਵਾਧੇ ਤੁਹਾਡੇ ਨਾਲ ਖੜਾਂਗੇ। ਇਹਨਾਂ ਤੁਹਾਡੇ ਨਾਲ ਵਾਅਦਾ ਕਰਦਾ ਗਲੋਬਲ ਸਿੱਖ ਫਾਊਂਡੇਸ਼ਨ ਹੈ ਜਿਹੜੀ ਇਹਨਾਂ ਨਾਲ ਆਪਣਾ ਵਧੀਆ ਤਾਲਮੇਲ ਸ਼ੁਰੂ ਤੋਂ ਰਿਹਾ ਹੈ। ਪਹਿਲਾਂ ਘੱਗਰ ਦੀ ਮਾਰ ਦੇ ਪਿੰਡਾਂ ਦਾ ਵੀ ਕਰਦੇ ਰਹੇ ਹਾਂ, ਕਈ ਖੇਤ ਵੀ ਜਿਹੜੇ ਖਰਾਬ ਆਪਣੇ ਹੋਏ ਨੇ।